ਹੋਈ ਯਾਰ ਇਹ ਸਾਰਾ ਦੱਸਾਂਗੇ ਨਾਲ ਨਾਲ ਸਭ ਬਸ ਬੇਟਾ ਬਹੁਤ ਬੜੀਆਂ ਲੱਟਾਂ ਕਰਾਉਣੀਆਂ ਕਾਲੀਆਂ ਤੇ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਗੇਵੀ ਤੇ ਅਸੀਂ ਤੁਹਾਨੂੰ ਦੱਸਿਆ ਹੀ ਆ ਕਿ ਵਲੌਗ ਆਪਾਂ ਬਣਾਉਣੇ ਸ਼ੁਰੂ ਕੀਤੇ ਆ ਤੁਸੀਂ ਆਪਣਾ ਪਿਆਰ ਇੱਦਾਂ ਹੀ ਦਿੰਦੇ ਰਹੋ ਪਹਿਲੀ ਵੀਡੀਓ ਨੇ ਬਹੁਤ ਸੋਹਣਾ ਤੁਸੀਂ ਪਿਆਰ ਦਿੱਤਾ ਆ ਤੇ ਦੂਜੀ ਨੇ ਵੀ ਵੀਡੀਓ ਨੂੰ ਤੁਸੀਂ ਕਾਫੀ ਪਿਆਰ ਦੇ ਰਹੇ ਹੋ ਤੇ ਅਸੀਂ ਤੁਹਾਡੇ ਲਈ ਇੱਦਾਂ ਹੀ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਹਾਂਗੇ ਤੇ ਅੱਜ ਅਸੀਂ ਆਏ ਆ ਫਗਵਾੜੇ ਗੱਡੀ ਵਾਸ਼ ਕਰਾਉਣ ਵਾਲੀ ਸੀਗੀ ਫੋਨ ਵਾਸ਼ ਇਹਦੀ ਕਰਵਾਉਣੀ ਆ ਆਪਾਂ ਨੋਰਮਲ ਵਾਸ਼ ਨਹੀਂ ਕਰਵਾਉਣੀ ਕੋਈ ਕਾਲਾ ਰੰਗ ਆ ਉਹਦੇ ਤੇ ਥੋੜਾ ਬੜੀ ਦੀ ਕੇਅਰ ਕਰਨੀ ਪੈਂਦੀ ਆ ਤੇ ਤੁਹਾਨੂੰ ਦੱਸਦੇ ਆ ਅੱਗੇ ਲੈ ਕੇ ਜਾਂਦੇ ਆ ਕਿ ਹਾਂ ਵੀ ਅਸੀਂ ਕੀ ਕੀ ਕਰਾ ਰਹੇ ਆ ਕਿੱਦਾਂ ਕਿੱਦਾਂ ਕਰਾ ਰਹੇ ਆ ਤੇ ਜੁੜੇ ਰਹੀਆਂ ਵੀਡੀਓ ਦੇ ਨਾਲ ਅੱਜ ਅਸੀਂ ਆਏ ਆ ਫਗਵਾੜੇ ਯੂਰੋ ਕਾਰ ਵਾਸ਼ ਵਾਲਿਆਂ ਦੇ ਤੁਸੀਂ ਦੇਖ ਹੀ ਰਹੇ ਆ ਕਾਰ ਵਾਸ਼ ਵਾਲੇ ਕਾਫੀ ਵਧੀਆ ਵਾਸ਼ਿੰਗ ਕਰਦੇ ਨੇ ਤੇ ਆਪਾਂ ਇਹਨਾਂ ਕੋਲ ਜਾਣਾ ਆ ਕਾਰ ਵਾਸ਼ਿੰਗ ਲਈ ਤੇ ਦੇਖਦੇ ਆ ਕੀ ਕਹਿੰਦੇ ਨੇ ਵੀ ਕੀ ਕੀ ਕਰਦੇ ਆ ਮੁੰਡੇ ਕੀ ਕੀ ਕਰਨਗੇ ਕਾਲੇ ਰੰਗ ਦੀ ਸਾਂਭ ਇੰਨੀ ਕਰਨੀ ਪੈਂਦੀ ਹੈ ਨਾ ਲਿਪੜੀ ਬਹੁਤ ਪਈ ਗੱਡੀ ਥੈਂਕ ਯੂ ਯਾਰ ਮੂੰਹ ਲਾ ਲੈ ਇਹਨੂੰ ਠੰਡਾ ਹੈ ਯਾਰ ਕੋਸਾ ਜਿਹਾ ਹੈਗਾ ਹੋਰ ਪਾਣੀ ਭਾਜੀ ਪਾਣੀ ਯਾਰ ਮੈਂ ਤੁਹਾਨੂੰ ਪਾ ਲਾ ਆ ਯੂਰੋ ਕਾਰ ਵਾਲਿਆਂ ਸਾਰੀਆਂ ਹੁੰਦੀਆਂ ਆ ਤੇ ਆ ਦੇ ਯਾਰ ਬੜਾ ਮਾੜੇ ਹਾਲਾਤ ਹੋ ਜਾਂਦੇ ਆ ਗੱਡੀਆਂ ਨਾ ਪੂਰੀਆਂ ਇਹ ਸਾਫ ਰੱਖਣੀਆਂ ਪੈਂਦੀਆਂ ਆ ਅਤੇ ਬਾਈ ਹੁਣਾਂ ਤੋਂ ਸਾਰਾ ਪੁੱਛਦੇ ਆ ਸਾਰਾ ਮੇਰੇ ਕੁੜੀ ਦਾ ਕੀ ਹਿਸਾਬ ਦਾ ਵਾ ਕੀ ਨਹੀਂ ਹੈਗਾ 17-17 ਹਜ਼ਾਰ ਰੁਪਈਆ ਆਪਣੇ ਕੋਲ ਮੰਗਦੇ ਆ ਉਹਦੇ ਏਜੰਸੀ ਵਾਲੇ ਮੰਗਦੇ ਆ ਅਤੇ ਆਪਾਂ ਪਤਾ ਕਰਦੇ ਹਾਂ ਕਾਲੇ ਸ਼ੀਸ਼ੇ ਕਰਾਉਣ ਦੇ ਹਿਸਾਬ ਦਾ ਦੱਸਣੀ ਕੀ ਉਹਦਾ ਕੀ ਹਿਸਾਬ ਦਾ ਵੀ ਆਪਾਂ ਕਰਵਾਉਣੇ ਕਰਵਾ ਸਕਦੇ ਆਪਾਂ ਹਾਂ ਆਹ ਭਾਜੀ ਨੂੰ ਸਾਰਾ ਪਤਾ 20% ਦਾ ਆਹ ਪ੍ਰਾਈਜ਼ ਲਿਖੇ ਕੁਝ ਭਾਈ ਪੁੱਛਾਂਗੇ ਭਾਈ ਦਾ ਹੋਰ ਕੀ ਕੀ ਹੁੰਦਾ ਹਾਂ ਤੁਸੀਂ ਵੀ ਬਹੁਤ ਤਕੜਾ ਪ੍ਰਾਈਜ਼ ਹੈ ਵਾਸ਼ ਹੋ ਰਹੀ ਮੈਂ ਤੇਰਾ ਲਗਾ ਪਿਆ ਬਾਈ ਹੁਣੇ ਬਹੁਤ ਸੋਹਣਾ ਕੰਮ ਕਰਦੇ ਆ ਜਿੰਨੇ ਵੀ ਵੀਡੀਓ ਦੇਖਦੇ ਆ ਬਾਈ ਹੁਣੇ ਫਗਵਾੜੇ ਯੂਰੋ ਵਾਸ਼ ਸਟੂਡੀਓ ਆ ਜਾਇਆ ਕਰੋ ਅਤੇ ਗੱਡੀ ਵਾਸ਼ ਕਰਾ ਕਰੋ ਪ੍ਰਾਈਜ਼ ਤਾਂ ਦੱਸਦੇ ਹਾਂ ਇਹ ਗੱਡੀ ਕਿੰਨੀ ਕੀਤੀ ਤੋਂ ਕਿਆ ਸੀਨ ਹੈ ਵਾਹ ਕਿਆ ਸੀਨ ਹੈ ਜੁੜੇ ਰਹੋ ਵੀਡੀਓ ਨਾਲ ਕਰਦਾ ਗੱਡੀ ਦਾ
ਰਿਹਾ ਕੀ ਕਰਦਾ ਰੰਗੇ ਬਦੋ ਥਾ ਆਇਓ ਤੇ ਦੇਖੋ ਤੁਹਾਨੂੰ ਦੱਸ ਦਿਆਂ ਸਾਰੀ ਡਿਟੇਲ ਕੋਡਿੰਗ ਦਾ ਵੀ ਪ੍ਰਾਈਜ਼ ਦਾ ਤੁਹਾਨੂੰ ਦੱਸ ਦਿਆਂ ਕਿ ਕਿੰਨੇ ਜੀ ਪੁਆਇੰਟ ਮਿਲਦੀ ਕਿੰਨੇ ਸਾਲ ਲਈ ਆ ਉਹਦਾ ਕੀ ਬੈਨੀਫਿਟ ਆ ਅਤੇ ਜੁੜੇ ਰਹੋ ਬਲੌਗ ਨਾਲ ਗੱਲਾਂ ਕਰਾਂਗੇ ਕਰਦੇ ਹਾਂ ਹੁਣ ਭੈਣ ਜੋ ਆਪ ਕੱਪੜਾ ਮਾਰਦਾ ਸ਼ੀਸ਼ਾ ਪਹਿਲਾਂ ਖੋਲਿਆ ਮੈਂ ਕਿਹਾ ਵੀ ਸ਼ੀਸ਼ਾ ਨਾ ਖੋਲ ਹੁਣ ਭੈਣ ਜੋ ਬਾਹਰ ਲੈ ਕੇ ਕੱਪੜਾ ਮਾਰਨ ਲੱਗਾ ਹੋਇਆ ਭੈਣ ਜੋ ਕਹਿੰਦਾ ਯਾਰ ਉਹ ਕੀਤਾ ਭੁੱਲ ਗਿਆ ਕਹਿੰਦਾ ਮੈਨੂੰ ਉਹ ਆ ਜਾ ਭਰਾਵਾ ਆ ਜਾ ਰਹਿਣ ਦੇ ਹੁਣ ਬਸ ਹੋ ਗਿਆ ਬਹੁਤ ਸੋਹਣੀ ਗੱਡੀ ਤੋਂ ਹੋ ਗਈ ਆ ਜਾ ਚੱਲੀਏ ਹੁਣ ਆਪਾਂ ਠੀਕ ਆ ਆਹ ਡੇਲੀ ਮਿਲਣੇ ਨਾ ਕਰਾਇਆ ਬੰਦੇ ਬੜੇ ਘੈਂਟ ਆ ਬੜਾ ਮਿੱਠ ਪਿਆਰ ਅੰਦਰ ਜਿਹੜੀ ਨਿੱਕੀ ਹੁੰਦੀ ਆ ਬੈਲੂਟ ਲਾ ਲਾ ਭਾਜੀ ਇੱਥੇ ਲਿਹਾਜ ਨਹੀਂ ਆਪਣੀ ਕਿਸੇ ਨੇ ਕਰਨੀ ਅਗਲੇ ਕਹਿੰਦੇ ਗੱਡੀ ਨਵੀਂ ਚਾਹੇ ਪੁਰਾਣੀ ਭਰਾ ਬੈਲਟ ਜ਼ਰੂਰੀ ਆ ਰਾਈਟ ਗੱਡੀ ਤਾਂ ਹੋ ਗਈ ਆ ਅਤੇ ਕੋਡਿੰਗ ਤਾਂ ਪੁੱਛਿਆ ਨਹੀਂ ਭਾਜੀ 10,000 ਦੀ ਕਹਿੰਦੇ 2 ਸਾਲ ਦੀ ਮੇਰਾ ਇੰਟਰਸਟ ਨਹੀਂ ਬਣਿਆ ਆਪਾਂ ਚੱਲਾਂਗੇ 1-2 ਥਾਂ ਹੋਰ ਆ ਜਿੱਥੇ ਵਧੀਆ ਕੰਮ ਕਰਦੇ ਤੁਹਾਨੂੰ ਉਹ ਵੀ ਦਿਖਾਵਾਂਗੇ ਅਤੇ ਫਿਲਹਾਲ ਦੀ ਗੱਡੀ ਟੇਬੀ ਟੁੱਪੀ ਜੀ ਕਰਾਉਣੀ ਆ ਸ਼ੀਸ਼ੇ ਸ਼ੀਸ਼ੇ ਵਾਲੀ ਅਤੇ ਉਹ ਵੀ ਆਪਾਂ ਪੁੱਛ ਕੇ ਆਉਂਦੇ ਹਾਂ ਆਪਾਂ ਸਾਰਾ ਕੰਮ ਫਗਵਾੜੇ 'ਚ ਕਰਾ ਰਹੇ ਹਾਂ ਜੇ ਕਿਤੇ ਹੋਰ ਵੀ ਜਾਣਾ ਪਿਆ ਆਪਾਂ ਚੱਲਾਂਗੇ ਗਰਮੀ ਬਾਹਲੀ ਹੋਈ ਹੈ ਮੈਂ ਕਿਹਾ ਜੂਸਾਂ ਪੀ ਕੇ ਜਾਂਦੇ ਹਾਂ ਆਹ ਹੈਗੀ ਫਗਵਾੜੇ ਦੀਆਂ ਵਧੀਆ ਅੰਦਰ ਅਤੇ ਖਾਣ ਪੀਣ ਨੂੰ ਘੈਂਟ ਹੈ ਸ਼ਾਮ ਨੂੰ ਜ਼ਿਆਦਾ ਰੌਣਕ ਹੋਣੀ ਹੁਣ ਦੁਪਹਿਰ ਹੋ ਗਈ ਹੈ ਦੁਪਹਿਰ ਦੇ 2:30 ਵਜੇ ਹੋਏ ਆ ਅਤੇ ਪੀੜਾ ਜਲਦੀ ਖੜਾ ਆ ਭਾਵੇਂ ਸਾਰਾ ਹੀ ਕਰ ਲਿਆ ਗੱਲ ਹੈ ਵੀ ਆਪਾਂ ਨਾ ਗੱਡੀ ਦੀਆਂ ਆਪਾਂ ਆਹ ਲੈਟਾਂ ਨਾ ਦੂਜੀਆਂ ਕਰਾਉਣੀਆਂ ਸਮੋਕ ਕਰਾਉਣੀਆਂ ਇੰਨੀਆਂ ਇੰਨੀਆਂ ਹਿੱਸਾ ਜਦੋਂ ਸਾਡੇ ਲੱਗਣਾ ਯੈਸ ਹੋ ਜਾਣੀ ਗੱਲਬਾਤ ਇਹਦੀ ਬਾਕੀ ਆ ਨਿਆਣਿਆਂ ਨੇ ਯਾਰ ਭੈਣ ਚੋ ਪਤਾ ਨਹੀਂ ਫੇਰ ਯਾਰ ਉਹੀ ਹੱਥੇ ਲਾ ਤੇ ਯਾਰ ਤਾਂ ਭੈਣ ਚੋ ਬੰਦਾ ਹੁਣ ਕੀ ਕਹੇ ਕਿਸੇ ਨੂੰ ਆਹ ਗਾਲਾਂ ਲਈ ਸੋਰੀ ਆ ਯਾਰ ਘਟੀ ਵੀ ਜਹਾਜ਼ ਮੈਨੂੰ ਮੁੱਕਣ ਤੇ ਨਹੀਂ ਆਉਣੀ ਲੰਬੀ ਵੱਡੀ ਲੰਬੀ ਗੱਡੀ ਆ ਤੇਜ਼ ਧੁੱਪੀ ਹੋਈ ਲੱਗਦੀ ਹੈ ਘੈਂਟਾ ਵੀ ਸਾਰੀ ਟੇਪ ਹੋਈ ਲੱਗਦੀ ਹੈ ਘੈਂਟਾ ਕਿੱਥੇ ਮਾਂਡਾ ਕਿੱਥੇ ਗਿਆ ਉਹ ਰੋਟੀ ਲੈਣ ਗਿਆ ਮਾਂਡਾ ਰੁਕ ਜਾਣ ਗਿਆ ਖਰੇ ਏਦਾਂ ਲੱਗਦੀ ਆ ਏਦਾਂ ਲੱਗਦੀ ਆ ਕਿਹੜੀ ਬੈਟ ਲੱਗੀ ਦੱਸਿਓ ਕਮੈਂਟ 'ਚ ਖੁਸ਼ ਹੈ
ਵਧੀਆ ਲੱਟਾਂ ਕਰਾਉਣੀਆਂ ਕਾਲੀਆਂ ਤੇ ਕਰਾਦੀ ਕਾਲੀ ਹੋਰ ਕੀ ਕਰਾਉਣਾ ਹੋਰ ਵੀ ਕਰਾਉਣਾ ਕੁਛ ਕਿਆ ਹੀ ਠੀਕ ਆ ਅਤੇ ਬੁਲਟ ਨੂੰ ਲੈਵਲ ਇਲੂਮੀਨੇਸ਼ਨ ਸਾਰਾ ਕੁਛ ਕਰਦੇ ਬਾਈ ਹੁਣ ਭਾਈ ਉਹਨਾਂ ਨੇ ਜੈਗੁਆਰ ਵੀ ਘੈਂਟ ਕਰਤੀ ਆ ਰਾਹੁਲ ਸਿਆ ਤੂੰ ਜਾ ਜਾ ਨਾ ਉਦਾਸ ਤਾਂ ਲੈਟ ਕਦੋਂ ਆਉਣੀ ਹੁਣ ਬਿਠਾਈ ਰੱਖੂਗੇ ਸ਼ਾਮਾਂ ਤੱਕ ਓ ਆਹ ਲਾਈਟ ਵਾਲਾ ਦਾ ਵੀ ਕੰਮ ਮਾੜਾ ਸਰਕਾਰਾਂ ਦਾ ਕਹਿੰਦੀ ਸਾਡੀ ਲਾਈਟਾਂ ਆਉਣਗੀਆਂ ਆਉਣਗੀਆਂ ਕੁਛ ਨਹੀਂ ਹਾਲ ਕੁਝ ਜਨਰੇਟਰ ਵੀ ਹੋਣਾ ਚਾਹੀਦਾ ਕਿ ਨਹੀਂ ਲਓ ਜੀ ਗੱਡੀ ਦੀ ਫਰੰਟ ਲਾਈਟਰ ਸਮੋਕ ਕਰਵਾਈ ਆ ਅਤੇ ਆਹ ਹੋ ਗਈ ਆ ਦੱਸੋ ਕਿੱਦਾਂ ਲੱਗੀ ਲੋਕੇ ਦੀ ਅਤੇ ਇੱਕ ਸਾਨੂੰ ਪਿੱਛੇ ਵੀ ਦਿਖਾ ਦਿੰਦੇ ਆਪਾਂ ਪਿੱਛੇ ਸਾਨੂੰ ਤੱਕ ਦਿਖਾਉਂਦੇ ਆ ਕਿੱਦਾਂ ਲੱਗਦੀ ਆ ਹਾਲੋ ਦੱਸ ਦਿਓ ਕਮੈਂਟ 'ਚ ਕਿੱਦਾਂ ਲੱਗੀ ਆ ਹੁਣ ਆਪਾਂ ਚੱਲੇ ਹਾਂ ਆਹ ਬਾਈ ਹੁਣਾਂ ਨੂੰ ਕਰਾਇਆ ਕੰਮ ਆਪਾਂ ਆ ਜਾਓ ਆ ਜਾਓ ਉਸਤਾਦ ਜੀ ਆ ਜਾਓ ਆ ਜਾਓ ਹਾਂ ਖੁਸ਼ ਹੈ ਹੁਣ ਤੂੰ ਚਲੋ ਉਸਤਾਦ ਜੀ ਫਿਰ ਹੁਣ ਚੱਲੀਏ ਘਰ ਨੂੰ ਇੱਕ ਤਾਂ ਕੰਮ ਆ ਘਰ ਦੇ ਕਹਿੰਦੇ ਕੁਛ ਖਾਣਾ ਪੀਣਾ ਸਮਾਨ ਜਿਹਾ ਲੈ ਕੇ ਆਉਣਾ ਯਾਰ ਚੱਲਦੇ ਹਾਂ ਗੱਡੂੜੀ ਵਾਸ਼ ਕਰਾ ਲਏ ਸੀਗੇ ਸ਼ੀਸ਼ਿਆਂ ਦਾ ਪਤਾ ਕਰਦੇ ਫਿਰ ਤੈਨੂੰ ਕਾਲੀ ਕਰਾਉਣ ਦਾ ਕੀ ਹਿਸਾਬ ਆ ਕੀ ਨਹੀਂ ਹੈਗਾ ਆ ਜਾਓ ਜੀ ਖਾਣਾ ਬਾਲੀ ਘੈਂਟ ਜੀ ਥੈਂਕ ਯੂ ਆ ਬਾਲੀ ਘੈਂਟ ਜੀ ਆ ਸਰਾ ਜੀ ਆ ਆਇਆ ਕਰੋ ਤੁਸੀਂ ਫਰੂਟ ਫਰਾਟ ਹੈਲਥੀ ਰਿਹਾ ਕਰੋ ਸਟੇ ਹੈਲਥੀ ਬਾਕੀ ਲੈਣ ਨਹੀਂ ਮੈਨੂੰ ਪਤਾ ਕਿੱਦਾਂ ਦੀ ਹੁੰਦੀ ਆ ਯਾਰ ਬਲੌਗਿੰਗ ਸਟਾਰਟ ਕਰੀ ਆ ਮਤਲਬ ਕਿ ਹੁਣ ਹਿਸਾਬ ਲਾ ਲਓ ਆਪ ਹੀ ਹੁਣ ਹੌਲੀ ਹੌਲੀ ਦੇਖਾਂਗੇ ਸਿੱਖਾਂਗੇ ਕਿੱਦਾਂ ਕਿੱਦਾਂ ਕੀ ਕੰਮ ਹੁੰਦਾ ਨਾ ਰਾਹੁਲ ਚਲੋ ਖਾਈਏ ਤਾਂ ਚੱਕ ਲਾ ਭਰਾ ਖਾ ਲਾ ਚੱਲ ਕਰ ਮੇਰੇ ਕੋਲ ਹੋਰ ਵੀ ਸਮਾਨ ਪਿਆ ਹੁੰਦੇ ਚੱਕ ਲੈਣਾ ਮੈਂ ਛੱਡ ਦੇ ਹੁਣ ਮੈਂ ਕਹੂੰਗਾ